ਅੱਜ ਨਾ ਆਪਾਂ ਤੁਹਾਨੂੰ B5 ਦੇ ਟੀਕੇ ਦਾ ਰਿਜ਼ਲਟ ਵਿਖਾਣੇ ਆ। ਆਪਾਂ ਲਾਇਆ ਸੀ ਤੇ 5 ਟੀਕੇ ਲਾਏ ਨੇ ਆਪਾਂ 5-5 ਦਿਨਾਂ ਦੇ ਗੈਪ ਤੇ ਨਾਲੇ ਤੇ ਥਣ ਥੁਣ ਸਹੀ ਹੋ ਜਾਂਦੇ ਨੇ। ਜੇ ਕੋਈ ਥਣ ਥੁਣ ਕਿਸੇ ਵੀਰ ਦਾ ਘੱਟ ਆ, ਆਪਾਂ ਗਾਂ ਤੇ ਤਜਰਬਾ ਕੀਤਾ ਸੀ, ਪਿਛਲੇ ਸੂਇਆਂ ਨਾਲੋਂ ਵਧੀਆ ਐਤਕੀ ਤਿਆਰ ਹੋਈ ਹੈ ਗਾਂ। ਹਜੇ 5-6 ਦਿਨ ਲੈਂਦੀ ਜੇ ਸੂਣ 'ਚ। ਤੇ ਬਾਕੀ ਮੱਝਾਂ ਦੇ ਵੀ ਲੱਗ ਸਕਦਾ, ਮੱਝਾਂ ਦੇ ਆਪਾਂ ਤਜਰਬਾ ਨਹੀਂ ਕੀਤਾ। ਜੇ ਕੋਈ ਵੀਰ ਮੱਝਾਂ ਦੇ ਵੀ ਜਿਵੇਂ 2 ਮਹੀਨੇ ਪਹਿਲਾਂ ਤੋਂ ਸਟਾਰਟ ਕਰ ਦਿਆ ਕਰੋ, 5 ਦਿਨਾਂ ਦੇ 5 ml ਲਾਤਾ 5 ਦਿਨਾਂ ਦੇ ਗੈਪ ਤੇ। ਬਾਕੀ ਆਪਾਂ ਤੇ ਗਾਂ ਤੇ ਤਜਰਬਾ ਕੀਤਾ ਸੀ, ਉਹ ਤੁਹਾਡੇ ਸਾਹਮਣੇ ਵੀ ਆਪਾਂ ਨੂੰ ਵਧੀਆ ਲੱਗਿਆ।